वाहिगुरु जी का खालसा, वाहिगुरु जी की फतेह। जी आया नूं साडे चैनल विच। अज दी इस वीडियो विच एक स्टोरी दे राही असी समझन दी कोशिश करांगे कि किवें कुछ लोग आम लोकां दा या भोले लोकां दा जां जिहड़े किसे पक्ष तों मजबूर हुंदे ने उन्हां दा शोषण करदे ने या उन्हां नूं वरतदे ने। ते इस वीडियो दे राही असी जानन दी कोशिश करांगे कि किवें जाग के जोया जा सकता है, किवें इस शोषण तों बचिया जा सकता है। इस वीडियो नूं मैं शुरू करना चाहवांगा एक कहानी तों, एक स्टोरी तों, जिहड़ी एक तेली ते उहदे बलदां दे नाल जुड़ी हुई है। जिवें कहिंदे पुराने समयां दे विच एक तेली कोल्हू चलाउंदा सी ते इक सड़क ते इक रस्ते ते उहने दुकान बनाई हुई सी जिथे उह तेल आदि वेचदा सी। ते दुकान दे पिछले पासे एक कोल्हू जिहड़ा उह बलदां वल्लों उहदे द्वारा चलाया जांदा सी। एक दिन उहदी दुकान उत्ते एक सज्जण आए जिन्हां दा सुभाअ सी भी हर चीज़ दी नॉलेज लैणा, बड़ी खोजबीन करनी और पूरा तय तक अंदर जा के उहनूं जानन दी कोशिश करनी। दुकान ते उह तेल लैण वास्ते आए ते तेल खरीदण तों पहलां उहनां ने तेली नूं कुछ सवाल कीते भी इह तेल किवें जिहड़ा उह कोल्हू चों कढ़िया जांदा है, किवें सारा प्रोसैस चलदा है, उहदे बारे दसो। तेली कहन लगे भी तुसीं आओ मेरे नाल ही आ जाओ, पिछले पासे कोल्हू चल रहा उत्थे तुहानूं विखा दिंदे आं भी कोल्हू विच्चों किवें तेल कढ़िया जांदा, किवें बल्द इस कोल्हू नूं चलाउंदे ने। तेली दे नाल नाल उह सज्जण पिछे कोल्हू वल चले गए ते जा के वेखिया भी कोल्हू दे आले दुआले दो बल्द जिहड़े ने उह घूम रहे ने, लगातार चलदे जा रहे ने, इक्को जगह ते उह इक सर्कल विच जिहड़े गोल घूम रहे ने। ते उह सज्जन ने सवाल किया, बई इह बल्द इक्को जगह ते घूम रहे ने पर इह किवें घूम रहे ने, रुकदे नहीं, इह थकदे नहीं या कदे इह रुक भी जांदे होणगे, इह सवाल किया। भी इहनां दे मन विच नहीं आउंदा भी असीं इक्को जगह ते बार बार घूमी जा रहे हां, तुर बहुत रहे हां पर पहुंच किते भी नहीं रहे, कदे इह सवाल नहीं आउंदा। ते उस सज्जन ने जवाब, तेली ने जवाब दिता, वेखो इन्हां दी अखां ते काले रंग दी असी पट्टी बन्नी हुई है, इस करके इन्हां नूं पता ही नहीं लगदा भी असी इक्को थां ते घूम रहे हां, इह तुरदे जांदे ने। इन्हां नूं इंज महसूस हुंदा भी लंबी यात्रा तय करनी है, बहुत दूर जाणा है, साडी यात्रा बहुत लंबी है, एक जगह तों दूजी जगह ते जाणा है, इस करके पट्टी बन्नी हुंदी है, दिसदा कुछ है नहीं, इक्को जगह ते घूमदे रहिंदे ने। इस पट्टी दा सानूं इह फायदा हुंदा है, ਇਹ ਜਿਹੜੀ ਕਾਲੇ ਰੰਗ ਦੀ ਪੱਟੀ ਬੰਨੀ ਹੈ ਵੀ ਬਲਦਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਇੱਕੋ ਜਗ੍ਹਾ 'ਤੇ ਘੁੰਮ ਰਹੇ ਹਾਂ। ਅਗਲਾ ਸਵਾਲ ਉਸ ਸੱਜਣ ਨੇ ਕਰ ਦਿੱਤਾ ਤੇਲੀ ਨੂੰ, ਬਈ ਕਈ ਵਾਰੀ ਰੁਕ ਵੀ ਜਾਂਦੇ ਹੋਣਗੇ, ਮੰਨ ਲਓ ਥਕਾਵਟ ਮਹਿਸੂਸ ਹੁੰਦੀ ਆ ਜਾਂ ਕਈ ਵਾਰੀ ਬੇਸ਼ੱਕ ਅੱਖਾਂ 'ਤੇ ਪੱਟੀ ਬੱਜੀ ਹੋਈ ਹੈ ਪਰ ਮਹਿਸੂਸ ਹੋ ਜਾਂਦਾ ਵੀ ਇੱਕੋ ਜਗ੍ਹਾ 'ਤੇ ਘੁੰਮ ਰਿਹਾ, ਰੁਕਦੇ ਨਹੀਂ, ਠਹਿਰਦੇ ਨਹੀਂ ਜਾਂ ਕਈ ਵਾਰੀ ਰੁਕ ਵੀ ਜਾਂਦੇ ਹੋਣਗੇ, ਸਵਾਲ ਕੀਤਾ। ते तेली ने जवाब दिता, बई नहीं रुकते क्योंकि असी दुकान तो बैठे भी इन्हों आवाज मारते रहने, एक तरह का डरावा साड़ी आवाज विच है इन्हां लई भी मालक साडा कोल है या साडे मगर आ रहा है कोई सोटी लैके, इस करके जे रुकांगे तो सानू मारेगा, साड़ी आवाज का एक डरावा इन्हां ते जिहड़ा डर दा काम करदी है साड़ी आवाज, इस करके कई बार आवाज ला दे दी है और इस करके भी ये रुकते नहीं, चलते रहिंदे ने। अगला सवाल उस सज्जन ने कर दिता, बई जे रुक जान, बाई चांस तुसी दुकान ते बैठे हो पिछे कोल्हू चला चल रहा है, बल्द रुक जान ते तुहानू किवें पता लगेगा भी बल्द रुक गए ने या चल रहे ने। ते तेली ने इशारा करके दसिया भी आ वेखो इन्हां दी गर्दन दे दुआले असी घुंगरू बन्ने हुए ने जिहड़े आवाज करदे रहिंदे ने, आ वेखो इन्हां दी गर्दन दे दुआले असी टल्लियां बनियां होईयां ने, जदों इह चलदे ने ते आवाज निकलदी है, ते जे रुक जाणगे ते फिर उह भी आवाज जिहड़ी है टल्लियां दी रुक जाएगी ते सानूं पता लग जांदा भी हुण रुक गए ने। इस करके इत्थों सानूं पता लगदा रहिंदा दुकान ते बैठिआं नूं भी पिछे बल्द चल रहे ने क्योंकि टल्लियां दी आवाज आउंदी रहिंदी है, उस तरीके नाल भी
ਇਹ ਬਲਦ ਸਾਡੇ ਘੁੰਮ ਰਹੇ ਨੇ ਜਾਂ ਚੱਲ ਰਹੇ ਨੇ। ਤੇ ਉਹ ਸੱਜਣ ਨੇ ਇਹ ਜਵਾਬ ਦਿੱਤਾ ਉੱਚੀ ਸਾਰੀ ਕਹਿਣ ਲੱਗੇ ਤੇਲੀ ਨੂੰ, ਕਹਿੰਦੇ ਵੀ ਤੁਸੀਂ ਕਹਿੰਦੇ ਹੋ, ਇਹਨਾਂ ਦੀਆਂ ਅੱਖਾਂ ਤੇ ਪੱਟੀਆਂ ਬੰਨੀਆਂ ਨੇ, ਇਹਨਾਂ ਨੂੰ ਦਿਸਦਾ ਨਹੀਂ, ਚੱਲਦੇ ਰਹਿੰਦੇ ਨੇ। ਦੂਜੀ ਗੱਲ ਤੁਸੀਂ ਕਹਿ ਦਿੱਤੀ ਵੀ ਦੁਕਾਨ ਤੋਂ ਬਹਿ ਕੇ ਵੀ ਆਵਾਜ਼ ਦਿੰਦੇ ਰਹਿੰਦੇ ਹੋ, ਇਸ ਕਰਕੇ ਤੁਹਾਡੀ ਆਵਾਜ਼ ਡਰ ਦਾ ਕੰਮ ਕਰਦੀ ਹੈ, ਚੱਲਦੇ ਰਹਿੰਦੇ ਨੇ। ਤੀਜੀ ਗੱਲ ਤੁਸੀਂ ਇਹ ਕਹਿ ਦਿੱਤੀ ਵੀ ਗੱਲ 'ਚ ਤਲੀਆਂ ਬੰਨੀਆਂ ਹੋਈਆਂ ਨੇ, ਜਿਨ੍ਹਾਂ ਕਰਕੇ ਸਾਨੂੰ ਪਤਾ ਲੱਗਦਾ ਰਹਿੰਦਾ ਕਿ ਬਲਦ ਚੱਲ ਰਹੇ ਨੇ ਕਿ ਖੜ ਗਏ ਨੇ, ਅਤੇ ਇਸ ਕਰਕੇ ਟੱਲੀਆਂ ਵੀ ਬੜਾ ਵੱਡਾ ਫਾਇਦਾ ਕਰਦੀਆਂ ਨੇ, ਸਹਿਯੋਗ ਦਿੰਦੀਆਂ ਨੇ, ਤੁਹਾਡੀ ਹੈਲਪ ਕਰਦੀਆਂ ਨੇ ਕੋਹਲੂ ਨੂੰ ਚਲਾਉਣ ਵਿੱਚ। ਪਰ ਜੇ ਬਲਦਾਂ ਨੂੰ ਥੋੜ੍ਹੀ ਅਕਲ ਆ ਜਾਏ, ਥੋੜ੍ਹੇ ਸਿਆਣੇ ਹੋ ਜਾਣ, ਜਾਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਏ ਵੀ ਸਾਨੂੰ ਇੱਕੋ ਜਗ੍ਹਾ 'ਤੇ ਰੋਜ਼ ਘੁਮਾਇਆ ਜਾਂਦਾ ਹੈ, ਅਸੀਂ ਤੁਰਦੇ ਬਹੁਤ ਤਾਂ ਸ਼ਾਮ ਤੱਕ ਸਵੇਰ ਤੋਂ ਲੈ ਕੇ ਸਰੀਰ ਥੱਕ ਜਾਂਦਾ, ਲੱਤਾਂ ਟੁੱਟਣ ਲੱਗ ਪੈਂਦੀਆਂ ਨੇ, ਥਕਾਵਟ ਬਹੁਤ ਹੋ ਜਾਂਦੀ ਹੈ, ਪਰ ਪਹੁੰਚਦੇ ਕਿਤੇ ਵੀ ਨਹੀਂ, ਇੱਕੋ ਜਗ੍ਹਾ 'ਤੇ ਘੁੰਮਦੇ ਰਹਿੰਦੇ ਹਾਂ। ਜੇ ਥੋੜ੍ਹੀ ਜਿਹੀ ਇਹਨਾਂ ਨੂੰ ਅਕਲ ਆ ਜਾਏ, ਅਤੇ ਜੇ ਇਹ ਇੱਕੋ ਜਗ੍ਹਾ 'ਤੇ ਖੜ ਕੇ ਟੱਲੀਆਂ ਖੜਕਾਉਂਦੇ ਰਹਿਣ, ਸਿਰ ਹਿਲਾਉਂਦੇ ਰਹਿਣ, ਮੰਨ ਲਓ ਤੁਸੀਂ ਦੁਕਾਨ 'ਤੇ ਬੈਠੇ ਹੋ, ਬਲਦਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਵੇ ਵੀ ਮਾਲਕ ਸਾਡਾ ਮੂਰਖ ਬਣਾ ਰਿਹਾ, ਅੱਖਾਂ 'ਤੇ ਪੱਟੀ ਬੰਨ੍ਹ ਕੇ ਸਾਨੂੰ ਰੋਜ਼ ਇੱਕੋ ਜਗ੍ਹਾ 'ਤੇ ਘੁੰਮਾਉਂਦਾ ਰਹਿੰਦਾ ਹੈ, ਅਤੇ ਜੇ ਇਹ ਵੀ ਤੁਹਾਡੇ ਵਾਂਗ ਚਲਾਕ ਹੋ ਜਾਣ, ਇੱਕੋ ਜਗ੍ਹਾ 'ਤੇ ਖੜ ਕੇ ਸਿਰ ਹਿਲਾਉਂਦੇ ਰਹਿਣ ਅਤੇ ਟੱਲੀਆਂ ਖੜਕਦੀਆਂ ਰਹਿਣ, ਅਤੇ ਤੁਹਾਨੂੰ ਕਿਵੇਂ ਪਤਾ ਲੱਗੇਗਾ ਵੀ ਬਲਦ ਚੱਲ ਰਹੇ ਨੇ ਕਿ ਖੜ ਗਏ ਨੇ। ਜਦੋਂ ਇਹ ਗੱਲ ਸੁਣੀ ਤੇ ਤੇਲੀ ਨੇ ਉਹ ਸੱਜਣ ਨੂੰ ਬਾਂਹ ਤੋਂ ਫੜ ਲਿਆ ਤੇ ਕੋਹਲੂ ਚੋਂ ਦੁਕਾਨ ਤੇ ਬਾਹਰ ਲੈ ਆਏ ਸੜਕ ਤੇ, ਤੇ ਆ ਕੇ ਕਹਿਣ ਲੱਗੇ, ਹੱਥ ਜੋੜ ਕੇ ਕਹਿੰਦੇ, ਜਾ ਭਰਾਵਾ ਆਪਣੇ ਘਰ ਨੂੰ ਜਾ, ਪਤਾ ਨਹੀਂ ਤੂੰ ਥੋੜਾ ਬਹੁਤਾ ਤੇਲ ਲੈਣਾ ਕਿ ਨਹੀਂ ਲੈਣਾ, ਪਰ ਤੇਰੀਆਂ ਗੱਲਾਂ ਮੈਨੂੰ ਬਲਦਾਂ ਦੇ ਲਈ ਬਗਾਵਤ ਪੈਦਾ ਕਰਨ ਵਾਲੀਆਂ ਲੱਗਦੀਆਂ ਨੇ। ਜੇ ਤੇਰੀ ਆ ਗੱਲ ਕਿਤੇ ਬਲਦਾਂ ਨੇ ਸੁਣ ਲਈ ਨਾ, ਰੱਬੋਂ ਉਹ ਹੈ ਹੀ ਜਾਨਵਰ ਨੇ, ਜੇ ਉਹ ਬੰਦੇ ਵਾਂਗਰਾ ਉਹਨਾਂ ਕੋਲ ਵੀ ਦਿਮਾਗ ਹੁੰਦਾ ਤੇ ਤੇਰੀ ਗੱਲ ਸੁਣ ਕੇ ਵੀ ਖੜ ਕੇ ਸਿਰ ਹਿਲਾਉਂਦੇ ਰਹੋ ਤੇ ਟੱਲੀਆਂ ਖੜਕਾਉਂਦੇ ਰਹੋ, ਜੇ ਮਾਲਕ ਮੂਰਖ ਬਣਾਉਂਦਾ ਤੇ ਅਸੀਂ ਵੀ ਮਾਲਕ ਨੂੰ ਇਸ ਤਰੀਕੇ ਨਾਲ ਮੂਰਖ ਬਣਾ ਸਕਦੇ ਹਾਂ, ਤੇ ਇਹ ਤੇਰੀ ਗੱਲ ਸੁਣ ਕੇ ਮੇਰਾ ਤੇ ਕੋਹਲੂ ਹੀ, ਜੇ ਬਲਦ ਸੁਣ ਲੈਣ ਤੇ ਮੇਰਾ ਤੇ ਕੋਹਲੂ ਹੀ ਠੱਪ ਹੋ ਜਾਣਾ। ਇਸ ਕਰਕੇ ਆ ਬਗਾਵਤੀ ਗੱਲਾਂ ਬਾਹਰ ਜਾ ਕੇ ਕਰੋ, ਘਰ ਜਾ ਕੇ ਕਰੋ, ਇੱਥੇ ਤੇਰੀਆਂ ਬਗਾਵਤੀ ਗੱਲਾਂ ਮੈਨੂੰ ਨਹੀਂ ਚਾਹੀਦੀਆਂ, ਤੂੰ ਤੇ ਮੇਰਾ ਕੋਹਲੂ ਬੰਦ ਕਰਵਾ ਦੇਵੇਂਗਾ। ਇਸ ਕਹਾਣੀ 'ਚੋਂ ਸਾਨੂੰ ਇਹ ਪਤਾ ਲੱਗਦਾ ਬਈ ਕਿਵੇਂ, ਜਿਵੇਂ ਇੱਕ ਤੇਲੀ ਬਲਦਾਂ ਦੀਆਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਪੁਰਾਣੇ ਸਮਿਆਂ 'ਚ ਉਹਨਾਂ ਨੂੰ ਯੂਜ ਕਰਦਾ ਸੀ, ਜਾਂ ਉਹਨਾਂ ਦੇ ਗੱਲ 'ਚ ਟੱਲੀਆਂ ਬਣ ਕੇ, ਜਾਂ ਆਪਣੀ ਆਵਾਜ਼ ਦਾ ਡਰਾਵਾ ਦੇ ਕੇ ਇੱਕੋ ਜਗ੍ਹਾ 'ਤੇ ਘੁਮਾ ਘੁਮਾ ਕੇ ਆਪਣੇ ਲਈ ਵਰਤਦਾ ਸੀ। ਇਸੇ ਤਰ੍ਹਾਂ ਬਹੁਤ ਸਾਰੇ ਲੋਕ ਅੱਜ ਵੀ ਨੇ ਉਸ ਤੇਲੀ ਵਰਗੇ, ਜਿਹੜੇ ਦੂਜੇ ਲੋਕਾਂ ਦਾ, ਮਜਬੂਰ ਲੋਕਾਂ ਦਾ, ਜਾਂ ਭੋਲੇ ਭਾਲੇ ਲੋਕਾਂ ਦਾ, ਜਿਨ੍ਹਾਂ ਨੂੰ ਕਿਸੇ ਗੱਲ ਦੀ ਨੌਲੇਜ ਨਹੀਂ ਹੁੰਦੀ, ਪਤਾ ਨਹੀਂ ਹੁੰਦਾ, ਜਾਂ ਕਿਸੇ ਪੱਖੋਂ ਉਹ ਮਜਬੂਰ ਹੁੰਦੇ ਨੇ, ਉਹਨਾਂ ਦਾ ਉਸ ਬਲਦਾਂ ਦੇ ਵਾਂਗ ਵੀ ਸ਼ੋਸ਼ਣ ਕਰਦੇ ਨੇ। ਕੋਹਲੂ ਤੇ ਸਮਝ ਲਓ ਪੁਰਾਣੇ ਸਮੇਂ ਦੀਆਂ ਗੱਲਾਂ ਹੋ ਗਈਆਂ, ਹੁਣ ਤਕਨੀਕ ਦਾ ਯੁੱਗ ਹੈ, ਅਨੇਕਾਂ ਤਰ੍ਹਾਂ ਦੀਆਂ ਮਸ਼ੀਨਾਂ ਆ ਗਈਆਂ, ਉਹ ਜਿਹੜੇ ਪੁਰਾਣੇ ਸਮੇਂ ਸਨ ਬਲਦਾਂ ਵਾਲੇ ਕੋਹਲੂ, ਉਹ ਖਤਮ ਹੋ ਗਏ। ਪਰ ਉਸ ਤਰ੍ਹਾਂ ਦਾ ਜਿਹੜਾ ਸ਼ੋਸ਼ਣ ਸੀ ਨਾ, ਜਿਵੇਂ ਤੇਲੀ ਬਲਦਾਂ ਦਾ ਕਰਦਾ ਸੀ ਜਾਂ ਬਲਦਾਂ ਨੂੰ ਵਰਤਦਾ ਸੀ, ਪਰ ਉਹ ਸ਼ੋਸ਼ਣ ਅੱਜ ਵੀ ਹੋ ਰਿਹਾ ਹੈ। ਅੱਜ ਸ਼ੋਸ਼ਣ ਬਲਦਾਂ ਦੀ ਥਾਂ 'ਤੇ ਮਜਬੂਰ ਲੋਕਾਂ ਦਾ, ਭੋਲੇ ਭਾਲੇ ਲੋਕਾਂ ਦਾ, ਜਿਹੜਾ ਉਹ ਬਹੁਤ ਸਾਰੇ ਲੋਕ ਕਰਦੇ ਨੇ। ਜਿਵੇਂ ਇੱਕ ਜੋਕ ਹੁੰਦੀ ਹੈ ਨਾ, ਜੋਕ ਉਹ ਜਿੱਥੇ ਚੰਬੜ ਜਾਂਦੀ ਹੈ ਕਿਸੇ ਜਾਨਵਰ ਦੇ ਲੱਤ 'ਤੇ ਲੱਗ ਜਾਏ, ਜਾਂ ਕਿਤੇ ਪੈਰ 'ਤੇ, ਜਾਂ ਕਿਤੇ ਲੱਗ ਜਾਏ ਅਤੇ ਉਹਦਾ ਖੂਨ ਪੀਂਦੀ ਹੈ। ਇਸ ਤਰ੍ਹਾਂ ਕੁਝ ਲੋਕ ਵੀ ਹੁੰਦੇ ਨੇ ਜੋਕਾਂ ਵਰਗੇ, ਜਿਹੜੇ ਦੂਜੇ ਲੋਕਾਂ ਦਾ ਖੂਨ ਪੀਂਦੇ ਨੇ। ਖੂਨ ਕਿਸ ਚੀਜ਼ ਦਾ? ਹੱਕ ਹਲਾਲ, ਜਿਹੜੀ ਦੂਜਿਆਂ ਦਾ ਹੱਕ ਹੁੰਦਾ, ਜਿਹੜੀ ਦੂਜਿਆਂ ਦੀ ਕਮਾਈ ਹੁੰਦੀ ਹੈ, ਉਹਨੂੰ ਖੂਨ ਦੇ ਰੂਪ ਵਿੱਚ ਉਹ ਵਰਤਦੇ ਨੇ। ਉਹ ਜੋਕ ਵਾਂਗਰਾ ਦੂਜਿਆਂ ਦੇ ਖੂਨ ਨੂੰ, ਦੂਜਿਆਂ ਦੀ ਕਮਾਈ ਨੂੰ ਯੂਜ਼ ਕਰਦੇ ਨੇ, ਦੂਜਿਆਂ ਦਾ ਸ਼ੋਸ਼ਣ ਕਰਦੇ ਨੇ। ਇਹ ਅੱਜ ਵੀ ਬਹੁਤ ਜ਼ਿਆਦਾ ਗਿਣਤੀ ਵਿੱਚ ਹੁੰਦਾ ਪੂਰੀ ਦੁਨੀਆਂ ਦੇ ਵਿੱਚ। ਇਸ ਕਰਕੇ ਜਿਹੜੀ ਉਸ ਸੱਜਣ ਨੇ ਕੋਹਲੂ ਦੇ ਕੋਲ ਖੜ ਕੇ ਗੱਲ ਕਹੀ ਸੀ ਵੀ ਬਲਦਾਂ ਨੂੰ ਜਿਸ ਗੱਲ ਦੀ ਅਕਲ ਆ ਜਾਏ ਵੀ ਸਾਡੀਆਂ ਅੱਖਾਂ 'ਤੇ ਪੱਟੀ ਬੱਜੀ ਹੈ, ਜਾਂ ਇੱਕ ਜਗ੍ਹਾ 'ਤੇ ਘੁੰਮ ਰਹੇ ਹਾਂ, ਜਾਂ ਸਾਡੇ ਗੱਲ 'ਚ ਟੱਲੀਆਂ ਕਿਉਂ ਬੰਨੀਆਂ ਗਈਆਂ ਨੇ, ਅਤੇ ਬਗਾਵਤ ਖੜੀ ਕਰ ਸਕਦੇ ਨੇ, ਅਤੇ ਕੋਹਲੂ ਠੱਪ ਹੋ ਸਕਦਾ, ਅਤੇ ਇਸ ਤਰ੍ਹਾਂ ਦੀ ਨੌਲੇਜ ਜੇ ਆਮ ਲੋਕਾਂ ਨੂੰ ਵੀ ਆ ਜਾਏ
ਜਿਨ੍ਹਾਂ ਦਾ ਸ਼ੋਸ਼ਣ ਹੁੰਦਾ ਹੈ, ਜਿਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜਿਨ੍ਹਾਂ ਦੇ ਹੱਕ ਹਲਾਲ ਦੀ ਕਮਾਈ ਨੂੰ ਬਹੁਤ ਸਾਰੇ ਲੋਕ ਜਿਹੜੇ ਨੇ ਜੋਕ ਵਾਂਗਰਾਂ ਖੂਨ ਦੇ ਰੂਪ ਵਿੱਚ ਵਰਤਦੇ ਨੇ, ਤੇ ਇਹ ਲੋਕ ਵੀ ਬਗਾਵਤ ਕਰ ਸਕਦੇ ਨੇ, ਬਗਾਵਤੀ ਹੋ ਸਕਦੇ ਨੇ। ਪਰ ਕਾਰਨ ਇਹ ਹੈ ਕਿ ਅੱਖਾਂ 'ਤੇ ਪੱਟੀ ਬੰਨ੍ਹੀ ਹੁੰਦੀ ਹੈ, ਕੰਨਾਂ 'ਚ ਰੋਈ ਦਿੱਤੀ ਹੁੰਦੀ ਹੈ, ਆਵਾਜ਼ ਕੋਈ ਪਹੁੰਚ ਨਹੀਂ ਸਕਦੀ, ਵੇਖ ਸਕਦੇ ਨਹੀਂ। ਜੋ ਵਿਖਾਇਆ ਜਾਂਦਾ ਹੈ ਉਹ ਹੀ ਵੇਖਦੇ ਨੇ, ਜੋ ਸੁਣਾਇਆ ਜਾਂਦਾ ਹੈ ਉਹ ਹੀ ਸੁਣਦੇ ਨੇ, ਜੋ ਸਮਝਾਇਆ ਜਾਂਦਾ ਜਿਸ ਤਰੀਕੇ ਨਾਲ ਉਹ ਹੀ ਸਮਝਦੇ ਨੇ। ਜਾਂ ਬਹੁਤ ਸਾਰੇ ਲੋਕ ਨੇ ਜੋ ਸਮਝਣਾ ਹੀ ਨਹੀਂ ਚਾਹੁੰਦੇ, ਜੋ ਵੇਖਣਾ ਹੀ ਨਹੀਂ ਚਾਹੁੰਦੇ, ਜੋ ਸੁਣਨਾ ਹੀ ਨਹੀਂ ਚਾਹੁੰਦੇ, ਉਹ ਉਸ ਸ਼ੋਸ਼ਣ ਦੇ ਵਿੱਚ ਹੀ ਰਾਜੀ ਨੇ ਵੀ ਸ਼ੋਸ਼ਣ ਹੋ ਰਿਹਾ, ਜੇ ਵਰਤਿਆ ਜਾ ਰਿਹਾ ਤੇ ਉਸੇ ਵਿੱਚ ਹੀ ਖੁਸ਼ ਨੇ, ਤੇ ਉਹ ਇਸ ਤਰੀਕੇ ਨਾਲ ਹੀ ਆਪਣੀ ਜ਼ਿੰਦਗੀ ਜਿਉਂਦੇ ਜਾਂਦੇ ਨੇ। ਪਰ ਅਸੀਂ ਕਿਤੇ ਵੀ ਜੇ ਕੋਈ ਕੰਮ ਧੰਦਾ ਕਰਦੇ ਹਾਂ, ਕਿਤੇ ਵੀ ਕੁਝ ਵੀ ਕਿਸੇ ਲਈ ਕਰ ਰਹੇ ਹਾਂ, ਕਿਸੇ ਦੇ ਥੱਲੇ ਕੋਈ ਕੰਮ ਕਰ ਰਹੇ ਹਾਂ, ਪਰ ਜਿਸ ਵੀ ਰਸਤੇ ਤੇ ਅਸੀਂ ਚੱਲ ਰਹੇ ਹਾਂ, ਕਦੇ ਉੱਥੇ ਖੜ ਕੇ ਗੌਰ ਨਾਲ ਵੇਖ ਲੈਣਾ ਚਾਹੀਦਾ ਵੀ ਕਿਤੇ ਮੇਰਾ ਕਿਸੇ ਤਰੀਕੇ ਨਾਲ ਸ਼ੋਸ਼ਣ ਤੇ ਨਹੀਂ ਹੋ ਰਿਹਾ, ਕਿ ਮੈਨੂੰ ਪੂਰਾ ਹੱਕ ਮਿਲ ਰਿਹਾ, ਕਿ ਮੇਰੀਆਂ ਅੱਖਾਂ ਤੇ ਵੀ ਕੋਈ ਪੱਟੀ ਤੇ ਨਹੀਂ ਬੰਨ ਦਿੱਤੀ ਗਈ। ਇਸ ਕਰਕੇ ਗੌਰ ਨਾਲ ਵੇਖ ਲੈਣਾ ਚਾਹੀਦਾ, ਕਿਤੇ ਇਹ ਤੇ ਨਹੀਂ ਵੀ ਮੈਨੂੰ ਵੀ ਬਲਦ ਵਾਂਗਰਾਂ, ਤੇਲੀ ਦੇ ਬੈਲ ਵਾਂਗਰਾਂ ਹੀ ਵਰਤਿਆ ਜਾ ਰਿਹਾ ਹੋਵੇ, ਕਿਤੇ ਮੈਂ ਵੀ ਤੇ ਇੱਕੋ ਜਗ੍ਹਾ ਤੇ ਨਹੀਂ ਘੁੰਮ ਰਿਹਾ, ਤੁਰ ਬਹੁਤ ਰਿਹਾ, ਮਿਹਨਤ ਬਹੁਤ ਕਰ ਰਿਹਾ, ਕੋਸ਼ਿਸ਼ ਬਹੁਤ ਕਰ ਰਿਹਾ, ਪਰ ਕਿਤੇ ਇੱਕੋ ਸਰਕਲ ਇੱਕੋ ਚੱਕਰ ਦੇ ਵਿੱਚ ਤੇ ਨਹੀਂ ਘੁੰਮ ਰਿਹਾ। ਤੁਰ ਤੇ ਰਿਹਾ ਪਰ ਇੱਕੋ ਜਗ੍ਹਾ ਤੇ, ਜੇ ਇੱਕੋ ਜਗ੍ਹਾ ਤੇ ਘੁੰਮ ਰਿਹਾ ਫਿਰ ਮੈਂ ਕਿਤੇ ਵੀ ਨਹੀਂ ਪਹੁੰਚ ਪਾਵਾਂਗਾ। ਇੱਕ ਵਾਰੀ ਇਹ ਵੇਖ ਲੈਣਾ ਚਾਹੀਦਾ, ਇੱਕ ਵਾਰੀ ਰਸਤੇ ਨੂੰ ਗੌਰ ਨਾਲ ਵੇਖ ਲੈਣਾ ਚਾਹੀਦਾ। ਇੱਕ ਵਾਰੀ ਜਿਹੜੇ ਰਾਹਾਂ ਤੇ ਤੁਰ ਰਹੇ ਹਾਂ ਨਾ, ਉਹਨਾਂ ਰਾਹਾਂ ਨੂੰ ਚੰਗੀ ਤਰ੍ਹਾਂ ਜਾਂਚ ਤੇ ਪਰਖ ਲੈਣਾ ਚਾਹੀਦਾ। ਜਿਨ੍ਹਾਂ ਲਈ ਕੋਈ ਕੰਮ ਕਰਦੇ ਹਾਂ, ਇੱਕ ਵਾਰੀ ਜ਼ਰੂਰ ਸਮਝ ਤੇ ਵਿਚਾਰ ਲੈਣਾ ਚਾਹੀਦਾ ਵੀ ਕਿਤੇ ਸਾਡੀ ਮਜ਼ਬੂਰੀ ਦਾ ਫਾਇਦਾ ਤੇ ਨਹੀਂ ਚੁੱਕਿਆ ਜਾ ਰਿਹਾ, ਕਿਤੇ ਸਾਨੂੰ ਵਰਤਿਆ ਤੇ ਨਹੀਂ ਜਾ ਰਿਹਾ, ਕਿਤੇ ਕੋਈ ਜੋਕ ਬਣ ਕੇ ਸਾਡਾ ਵੀ ਖੂਨ ਪਸੀਨੇ ਦੀ ਕਮਾਈ ਨੂੰ ਕੋਈ ਖਾ ਤੇ ਨਹੀਂ ਰਿਹਾ, ਪੀ ਤੇ ਨਹੀਂ ਰਿਹਾ। ਉਮੀਦ ਕਰਦਾ ਇਹ ਵੀਡੀਓ ਦੇ ਨਾਲ ਸਾਨੂੰ ਬਹੁਤ ਸਾਰੀ ਇਸ ਤਰ੍ਹਾਂ ਦੀ ਨੌਲੇਜ ਮਿਲੀ ਹੋਏਗੀ, ਜਿਹਦੇ ਨਾਲ ਅਸੀਂ ਵੀ ਅੱਖਾਂ ਖੋਲ੍ਹ ਕੇ ਵੇਖਣ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਰਾਹਾਂ 'ਤੇ ਤੁਰ ਰਹੇ ਹਾਂ ਉਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਜਾਂਚਣ ਅਤੇ ਪਰਖਣ ਦੀ ਕੋਸ਼ਿਸ਼ ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਵੋ ਤਾਂ ਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।